ਪੰਜਾਬੀ 'ਚ ਕਹਿੰਦੇ ਨੇ ਕਿ ਆਪਣੀ ਮੰਜੀ ਥੱਲੇ ਡੰਡਾ ਵੀ ਫੇਰੋ। ਆਪਣੀ ਮੰਜੀ ਥੱਲੇ ਡੰਡਾ ਫੇਰਨ ਵਾਲਾ ਜੋ ਮੈਕਨਿਜ਼ਮ ਹੈ, ਕਿਆ ਪੋਜੀਸ਼ਨ ਸੇ ਆਪ ਯੇ ਵੀ ਤੋ ਪੂਛੇ ਨਾ ਕਿ ਇਸ ਹਾਲ ਮੇਂ ਕਿਸਨੇ ਕੀਆ ਇਸ ਕੌਮ ਕੋ ਇਸ ਮੁਲਕ ਕੋ। ਯੇ ਤੋ ਅਭੀ ਜੁਮਾ ਜੁਮਾ 8 ਦਿਨ ਹੋਏ ਹੈ, 8 ਮਾਹ ਕਾ ਨੌਜ਼ੈਦਾ ਬੱਚਾ ਜੋ ਹੈ, ਆਪ ਉਸਸੇ ਕਹਤੇ ਹੈ ਕਿ ਤੂੰ ਦੌੜ ਕਿਉਂ ਨਹੀਂ ਰਹਾ ਔਰ ਭਾਗ ਕਿਉਂ ਨਹੀਂ ਰਹਾ। ਤੋ ਇਸ ਕੋ ਥੋੜ੍ਹਾ ਸਾ ਟਾਈਮ ਚਾਹੀਏ। ਵੋ ਆਪੋਜੀਸ਼ਨ ਕਿਤਨਾ ਅੱਛਾ ਹੋ ਕਿ ਵੋ ਵਹਾਂ ਪਾਰਲੀਮੈਂਟ ਮੇਂ ਖੜੇ ਹੋ ਕੇ ਇਸ ਕੌਮ ਕੋ ਇਸ ਮੁਲਕ ਕੇ 22 ਕਰੋੜ ਆਵਾਮ ਕੋ ਯੇ ਬਾਵਰ ਕਰਵਾ ਦੇ, ਬਤਾ ਦੇ ਕਿ ਯੇ ਇਸ ਨਹਿਜ ਪੇ ਇਸ ਮੁਲਕ ਕੀ ਮਈਸ਼ਤ ਕੋ ਕਿਸਨੇ ਪਹੁੰਚਾਇਆ, ਇਨ ਅਦਾਰੋਂ ਕੀ ਤਬਾਹੀ ਕਾ ਜ਼ਿੰਮੇਦਾਰ ਕੌਣ ਹੈ, ਔਰ ਅਲਟੀਮੇਟਲੀ ਉਨਕੋ ਠੀਕ ਕਰਨੇ ਕੇ ਲੀਏ ਇਮਰਾਨ ਖਾਨ ਸਾਹਿਬ ਔਰ ਉਨਕੀ ਟੀਮ ਜਿਸ ਕਮਿਟਮੈਂਟ ਸੇ ਕਾਮ ਕਰ ਰਹੀ ਹੈ, ਹਮੇਂ ਕੁਛ ਟਾਈਮ ਦੇ ਦੇ ਔਰ ਇਨਸ਼ਾਅੱਲਾ ਆਪਕੇ ਯੇ ਗਿਲੇ ਹਮ ਦੂਰ ਕਰੇਂਗੇ। PMLN ਇੱਕ ਪ੍ਰਾਈਵੇਟ ਲਿਮਿਟਿਡ ਕੰਪਨੀ ਹੈ, ਜਿਸਕੇ CEO ਨੇ ਬੁਲਾ ਕੇ ਦਫ਼ਤਰ ਮੇਂ ਤੋ ਤਾਇਨਾਤੀਆਂ ਕਰਕੇ ਵੋ ਸਰਟੀਫਿਕੇਟ ਹਾਥੋਂ ਮੇਂ ਥਮਾ ਦੀਏ। ਤੋ ਯੇ ਆਮਰੀਅਤ ਕੇ ਕਹਿ ਲੇ ਸਾਏ ਕੇ ਤਲੇ ਜਵਾਨ ਹੋਣੇ ਵਾਲੇ ਜੋ ਥੇ, ਉਹਨੇ ਆਜ ਕੌਮ ਕੋ ਯੇ ਬਤਾ ਦਿਆ ਕਿ ਜਾਇਦਾਦ ਔਰ ਮਿਰਾਸ ਏਕ ਪੈਨ ਸਟ੍ਰੋਕ ਸੇ ਆਪ ਗਿਫਟ ਕਰਤੇ ਹੈ, ਔਰ ਪਾਰਟੀਓ ਕੇ ਅੰਦਰ ਤਾਇਨਾਤੀ ਪਬਲਿਕ ਲਿਮਿਟਿਡ ਕੰਪਨੀ ਕੇ ਜ਼ਰੀਏ CEO ਬਣ ਕੇ ਜੋ ਕੀ ਗਈ, ਯੇ ਜਮਹੂਰੀਅਤ ਕੀ ਨਫੀ ਹੈ ਔਰ ਜਮਹੂਰੀਅਤ ਕੇ ਸਾਥ ਯੇ ਖੁੱਲ੍ਹਾ ਮਜ਼ਾਕ ਹੈ। ਔਰ ਉਸਕੇ ਸਾਥ ਸਾਥ ਜੋ ਸਭਸੇ ਇੰਟਰਸਟਿੰਗ ਪਹਿਲੂ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਪਾਕਿਸਤਾਨ ਯੇ ਬਾਵਰ ਕਰਵਾ ਚੁੱਕਿਆ ਹੈ ਮੀਆਂ ਮੁਹੰਮਦ ਨਵਾਜ਼ ਸ਼ਰੀਫ ਸਾਹਿਬ ਕੇ ਹਵਾਲੇ ਸੇ ਕਿ ਕੋਈ ਵੀ ਕਨਵਿਕਟਿਡ ਸ਼ਖਸ ਜੋ ਹੈ ਕਿਸੀ ਅਹੁਦੇ ਕੇ ਲੀਏ, ਪਾਰਟੀ ਅਹੁਦੇ ਕੇ ਲੀਏ ਜਾਂ ਪਬਲਿਕ ਅਹੁਦੇ ਕੇ ਲੀਏ ਅਹਲ ਨਹੀਂ ਹੈ। ਤੋ ਮਰੀਅਮ ਨਵਾਜ਼ ਸ਼ਰੀਫ ਜੋ ਹੈ ਵੋ ਵਾਈਸ ਪ੍ਰੈਜ਼ੀਡੈਂਟ ਆਫ PMLN ਉਨਕੋ ਤਾਇਨਾਤ ਕਰਨਾ ਯੇ ਇਲੈਕਸ਼ਨ ਕਮਿਸ਼ਨ ਕੇ ਮੂੰਹ ਪੇ ਤਮਾਚਾ ਮਾਰਾ ਗਿਆ ਹੈ ਔਰ ਚੈਲੰਜ ਕੀਆ ਗਿਆ ਉਨਕੀ ਅਥਾਰਟੀ ਕੋ। ਤੋ ਲਿਹਾਜ਼ਾ ਆਪੋਜੀਸ਼ਨ ਜੋ ਪਾਰਲੀਮੈਂਟ ਮੇਂ ਸ਼ੋਰ ਮਚਾ ਰਹੀ ਥੀ, ਉਨਕੋ ਜ਼ਰਾ ਥੋੜ੍ਹਾ ਸਾ ਆਪ ਇਸ ਤਰਫ ਵੀ ਲੈ ਕੇ ਆਏ ਕਿ ਜਨਾਬ ਯੇ ਸਿਆਸੀ ਜਮਾਤ ਹੈ ਯਾ ਪ੍ਰਾਈਵੇਟ ਲਿਮਿਟਿਡ ਕੰਪਨੀ, ਇਸਕਾ ਵੀ ਜਵਾਬ ਦੇ ਦੇ।